ਸੋ ਕਹੋ ਤਲ ਗੁਰ ਸੇਵੀਐ ਅਹਨਸ ਸਹਜ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਹੋਵ ਸਿਫਤ ਖਸਾਮ ਦੀ ਨੂਰ ਅਰਸਹ ਕੁਰਸਹ ਤਉ ਦਰਿਠੀ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸਚੇ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਬਨਾਨ ਦਾ ਸਜਣ ਸੱਚ ਪਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵੇਸ ਹੋ ਸਤਨਾ ਸਿਵਾ ਹੈ ਗੁਰੂ ਸਹੇਬ ਜੀ ਤਨਸਰੀ ਮਹਲਾ 3 ਜੀ ਸੇਵਾ ਹੈ ਤਨ ਬਲ ਜਾ ਤਨ ਹਿਰਦੈ ਸਾਚ ਸਚਾ ਮੁਖ ਨਾਉ ਸਾਚੋ ਸਾਚ ਸਮਾਲੇ ਹੋ ਦੁਖ ਜਾਏ ਸਚੇ ਸ਼ਬਦ ਵਸੇ ਮਨ ਆਏ ਜੋ ਹਰਿ ਸੇਵਹਿ ਤਨ ਬਲ ਜਾਉ ਤੈਨ ਅਹਰਦਾ ਐ ਸੱਚ ਸਚ ਮੁਖ ਨਾ ਸਾਚੋ ਸੱਚ ਸਮਹਲੇ ਹੋ ਦੁਖ ਜਾਏ ਸਚ ਸਬਦ ਵਸੈ ਮਨ ਆਏ ਗੁਰ ਬਾਣੀ ਸੁਣਾ ਮੈ ਲਗਵਾਈ ਸਹਜੇ ਹਰ ਨਾਮ ਮਨ ਵਸਾਈ ਰਹਾ ਕੂੜ ਕਸਤ ਕ੍ਰਿਸ਼ਨ ਅਗਨ ਬੁਝਾਏ ਅੰਤਰ ਸ਼ਾਂਤ ਸਹਜ ਸੁਖ ਪਾਏ ਗੁਰ ਕਾ ਭਾਣਾ ਚੱਲੇ ਤਾ ਆਪ ਜਾਏ ਸਾਚ ਮਹਿਲ ਪਾਈ ਹਰ ਗੁਣ ਗਾਇ ਨਾ ਸ਼ਬਦ 부ਜੈ ਨਾ ਜਾਣ ਬਾਣੀ ਮਨ ਮੁਖ ਅੰਧੇ ਦੁਖ ਵਿਹਾਣੀ ਸਤਗੁਰੂ ਭੇਟੇ ਤਾ ਸੁਖ ਪਾਏ ਹਮੈ ਵਿਚਹੁ ਠਾਕ ਰਹਾਏ ਕਿਸ਼ਨ ਕਹੀਐ ਦਾਤਾ ਇੱਕ ਸੋਈ ਕਿਰਪਾ ਕਰੇ ਸਬਦ ਮਿਲਾਵ ਹੋਇ ਮੇਲਾ ਪ੍ਰੀਤਮ ਸੱਚੀ ਗੁਣ ਗਾਵਾ ਨਾਨਕ ਸਾਚੀ ਸਾਚਾ ਭਾਵਾ ਕਿਸ ਨੂੰ ਕਹੀਐ ਦਾਤਾ ਇੱਕ ਸੋਇ ਕਿਰਪਾ ਕਰੇ ਸਬਦ ਮਿਲਾਵਾ ਹੋਏ ਮੇਲਾ ਪ੍ਰੀਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨ ਸਰੀ ਮਹਲਾ ਤੀਜਾ ਜੋ ਹਰ ਸੇਵਹਿ ਤਨ ਬਲ ਜਾਓ ਤਨ ਹਿਰਦੈ ਸਾਚ ਸੱਚਾ ਮੁਖ ਨਾਓ ਸਾਚੋ ਸਾਚ ਸੁਮਾਲੇ ਹੋ ਦੁਖ ਜਾਏ ਸਾਚ ਸ਼ਬਦ ਵਸੇ ਮਨ ਆਏ